ਇਹ ਆਪਾਂ ਮਸ਼ੀਨ ਹੁਣ ਔਨ ਕੀਤੀ ਹੈ ਤੇ ਆਪਾਂ ਜੋ ਬਰੀਕ ਤੋਂ ਬਰੀਕ ਚੱਦਰ ਵੈਲਡਿੰਗ ਕਰਨ ਵਾਸਤੇ ਬਰੀਕ ਤੋਂ ਬਰੀਕ ਚੱਦਰ ਵੈਲਡਿੰਗ ਕਰਨ ਵਾਸਤੇ ਆਪਣੀ ਆ ਨਾਰਮਲ ਬਾਈ ਤੇ ਮੀਟਰ ਦੇ ਕੋਲ ਲੈ ਜਾ ਜਿਹੜਾ ਨਜ਼ਰ ਆ ਰਿਹਾ ਉਹਦੇ ਕੋਲ ਲੈ ਜਾ ਬੇਟਾ ਮੇਰੇ ਲੈ ਜਾ नजर आ रहा है सारा कुछ। ਇਹ ਆਪਣੀ ਹੋ ਰਹੀ ਹੈ ਬਾਈ ਤੇ ਬਰੀਕ ਚੱਦਰ ਵੈਲਡਿੰਗ ਵਾਸਤੇ ਜੇ ਇਸ ਤੋਂ ਕੋਈ ਮੋਟਾ ਵੈਲਡਿੰਗ ਆ ਗਿਆ ਆਪਣਾ 90 111 ਹਾਂ ਉਧਰ ਦੇ ਉਧਰ ਕਰ ਮਸ਼ੀਨ ਜੋ ਹੋ ਗਿਆ ਉਸ ਤੋਂ ਅੰਦਰ ਕੋਈ ਇਹ ਆ ਗਿਆ ਹੁਣ ਜੇ ਆਪਾਂ ਕਟਿੰਗ ਵਗੈਰਾ ਵੀ ਕਰਨੀ ਆ ਗਈ ਫਿਰ ਇਹਨੂੰ ਫੁੱਲ ਤੇ ਰੱਖ ਕੇ ਫਿਰ ਆਪਾਂ ਇਹਨੂੰ ਕਟਿੰਗ ਕਰ ਸਕਦੇ ਹਾਂ ਫੁੱਲ ਤੇ ਕਰ ਦੇ ਇੱਥੇ ਆਪਾਂ ਇਹਨੂੰ ਫੁੱਲ ਤੇ ਕਰਦਾ 202 ਹਾਂ ਹੁਣ ਇਹਦਾ 200 ਇਹਦਾ ਫੁੱਲ 200 ਤੇ ਕਰਨ ਤੇ ਆਪਣਾ ਕਰੰਟ ਵੱਧ ਜਾਏਗਾ ਇਹਦੇ ਨਾਲ ਕਟਿੰਗ ਆਪਣੀ ਹੋ ਜਾਏਗੀ कटिंग ਸੈੱਟ ਕਰ ਰੋੜੀ ਕਰ